मेनू पता है मेरी नौ मेन मंजी तो इलाज देंदिया मेरी नौ मेन काम नहीं करन देंदिया मैं डॉक्टर आके मैं ता करके झाड़ू फेर दी पई हां नहीं मां जी ऐसे के वास्ते हां तुसी आराम करो मैं झाड़ू देनी हां ठीक है आई ला मेरी दी फेर ला तू झाड़ू वेख ला मेरी नौ केडियां चंगियां हैं आ वेख ला मेरी केडी सोहनी शहजादी नौ है दोवे चंगियां नी डाडियां मैं समझ जी दवा चाहिदी है मैं नाश्ता बना ला हां जी ठीक है मेरा पुत्र तू नाश्ता बना ला आराम करो हां तो मैं मोर बाहर जानी हां वेख ला केडियां चंगियां हैं मेरी नौ ने एक दिन नी जमी हुई हां चल मैं बाहर जानी हां बसमिल्ला करा कणक नु पानी लग गया यार इस गल ते ना ना होई मैं सुबह उठी जा नमाज पढ़ी है जाके बोर चलाया पानी ला के तो हुण मैं तेरा निक्का बिरा वड्डे बिरा दा काम है बनता है ठोक ते घरे बवे ते निक्के बिरा दा काम बनता जात बार दे काम करे पानी लावे पट्ठे वाड़ लावे तू चुप कर ते वाग जाना ए गल ते ना ना होय मैं बिरा मारिया सुत्ता पियो या मेरा दिल नहीं कीता मैं अपने छोटे बिरा नु उठावां दे नींद खराब करा या पियो नहीं आज पिछे दुकान नु हाथ नहीं लावना बस तू भी ठीक है सुबह नमाज पढ़ी कर नमाज पढ़ी के काम सारा मैं कीता कर ठीक है अमरूद मेरा पुत्र शहजादा खेडा मां दा प्यार करदा अपने घर जन्नत दुनिया जन्नत मां प्यो दा साया हमेशा सलामत रहे बच्चा अल्लाह तुहाडी जिंदगी करे ते अल्लाह तुहानू सलामत रखे अच्छा बेटा गल ए है कि मैं चलिया मेरे एक दोस्त का ना वालिद फौत हो गया उदा फोन आया ते मैं उधर जा रहा ते दो तीन दिन मैं उत्थे लग जाने हो सकता है मैं कुलां तक उत्थे रहना पवे ओ तेकड़े दे ना रवे
ਵੀ ਜਦ ਤੇ ਪਿਛਾ ਗਾਂਦੀ ਵੀ ਕਰੀ ਤੇਰੇ ਬਿਨਾਂ ਤਾਂ ਸਾਡਾ ਵੀ ਨਹੀਂ ਦਿਲ ਲੱਗਦਾ ਸਾਬਰਾ ਮੇਰਾ ਕਿਹੜਾ ਦਿਲ ਲੱਗਦਾ ਤੁਹਾਡੇ ਤੋਂ ਬਗੈਰ ਮੈਂ ਬਸ ਮਜਬੂਰੀ ਨਾਲ ਤੇ ਜਾਂਦਾ ਪਿਆ ਤੇ ਬਸ ਸਾਡਾ ਕਿਹੜਾ ਦਿਲ ਲੱਗਦਾ ਪਿਆ ਜਿੰਨਾ ਤਾਈ ਤੇਰਾ ਚਿਹਰਾ ਨਾ ਵੇਖੀਏ ਸਾਡੀ ਸਵੇਰ ਨਹੀਂ ਹੁੰਦੀ ਅੱਪਾ ਜੀ ਸਾਨੂੰ ਨਹੀਂ ਪਤਾ ਬਸ ਤੁਸੀਂ ਸ਼ਾਮ ਨੂੰ ਵਾਪਸ ਆਣਾ ਹੈ ਤੁਸੀਂ ਵੀ ਆ ਕੇ ਨਾਸ਼ਤਾ ਕਰ ਲਓ सारी थकावट उतर जाती सुकून की नींद रमदी हां ठीक है बेटा तुसी नाश्ता करो ते जेबो कि जेबो नहीं लेके आंदी पई जेबो हाथों आई खली होगी वालेकुम सलाम बेटा शाबाश बेटा तुसी नाश्ता विश्ता करो ते मैं थोड़ी जल्दी ते ऐप का पी लेना ठीक है अरे बाहर ना मुलाकात चाहे जाना तू पी ला चा चलो माय पी रही ना पी ले मेरा बाप अपना मुलाकात की देगा पता नहीं तेरे बता सी मिर्जा साथ मार खोन नु ओ मिर्जा पता नहीं मिर्जा के लोग के बाहर जी अस्सलाम वालेकुम जी वालेकुम सलाम बेटा इस तरह कर जी चल तू जूती पा ला तू मेरे नाल जाना ठीक हो गया ठीक है ना फौजगी होगी ते आपा उठे जाना है लेकिन पैसे सानू तो थोड़े देंदा पे चलो तलक दी वजह नाल असि 50,000 रुपया ले लेने वेखे ना मैं भी काम करना है इन्ने भी काम हाँ। करना है कि थोड़ा जे सोच है तुसी ता जिम्मेदार लोग हो हां तोनु 50 60 या लाख ना की फर्क पड़दा हाँ। अच्छा ता माड़े बंदे हैगे हाँ। टुक्कर दे भूखे हैगे हां जी अच्छा गाल सुन लो मेरे डिबरी साहब तुम्हारा आखण दा मकसद है ਉਹਨਾਂ ਦਾ ਘਰ ਦੇ ਵਿੱਚ ਆਪਸ ਵਿੱਚ ਬੜਾ ਪਿਆਰ ਮੁਹੱਬਤ ਇਤਫਾਕ ਹੈ ਹਾਂ ਤੇ ਅਸੀਂ ਚਾਹੀਏ ਤੇ ਬੰਦੇ ਨਾਲ ਬੰਦਾ ਨਾ ਰਹਿਣ ਦੇ ਹਾਂ ਇਹੋ ਇਹ ਚੰਦ ਹੈਗਾ ਕਿ ਮੈਂ ਜਿਹੜੀਆਂ ਉਹ ਆਪਸ ਵਿੱਚ ਦਰਾਣੀਆਂ ਜਠਾਣੀਆਂ ਨੂੰ ਟੈਨਸ਼ਨ ਨਾ ਲੈ ਤੀਲੀ ਲਾਵਾਂ ਤੇ ਉਹਨਾਂ ਦੇ ਘਰ ਵਿੱਚ ਅੱਗ ਬਖਾ ਦੇਈਏ ਟੈਨਸ਼ਨ ਨਾ ਲੈ ਇਹ ਜਿਹੜੀ ਮੇਰੀ ਬੇਗਮ ਸੁਗਰੀ ਹੈ ਇਹ ਅਸਮਾਨ ਪਾੜ ਵੀ ਲੈਂਦੀ ਹੈ ਮੁੜ ਹਟ ਕੇ ਸੀ ਵੀ ਲੈਂਦੀ ਹੈ ਹਾਂਜੀ ਜਦੋਂ ਸਵੇਰ ਨਾਲ ਉੱਠਿੰਦਰ ਨਾ ਹਾਂ ਉਹ ਅੰਮੀ ਤੇ ਅੱਬੂ जुंडे पट्टी कर सन नाले माई नु आख सन उठ के काम कर मेरी एक गल सुन लो ये काम पूरा होना चाहिए 50,000 दी थारे ना 75,000 ला लो
ਵੈਰੀ ਗੁੱਡ ਬਾਈ ਵੈਰੀ ਗੁੱਡ 75,000 ਹੀ ਅਸੀਂ ਤੇਰੇ ਕੋਲ ਵਸੂਲ ਕਰਾਂਗੇ ਤੇ ਮੈਨੂੰ ਦੱਸ ਅਸੀਂ ਆਦੀ ਡਿਊਟੀ ਕਦੋਂ ਸ਼ੁਰੂ ਕਰੀਏ ਯਾਰੇ ਆਖਿਆ ਤਾਂ ਲੱਗਾ ਤੁਸੀਂ ਹੁਣੇ ਸ਼ੁਰੂ ਕਰੋ ਚਲੋ ਕੋਈ ਗੱਲ ਗੱਲ ਨਹੀਂ ਕੋਈ ਨਹੀਂ ਆਪਾਂ ਹੁਣੇ ਜਾਈਏ ਉਹਨਾਂ ਦੇ ਘਰ ਤੇ ਆਪਾਂ ਕੰਮ ਆਦਾ ਸ਼ੁਰੂ ਕਰ ਦਿੰਨੇ ਆ ਕੰਮ ਸ਼ੁਰੂ ਕਰੀਏ ਤੇ ਜਲਦੀ ਪੈਸੇ ਵੇਖੀਏ 75,000 ਪੈਸੇ ਜਿਹੜੇ ਐਡਵਾਂਸ ਅੱਜ ਸ਼ਾਮੀ ਕਮ ਅਜ਼ ਕਮ 30,000 ਰੁਪਇਆ ਜੇਬ ਵਿੱਚ ਰੱਖੀ ਤੇ ਉਸ ਤੋਂ ਬਾਅਦ ਫਿਰ ਪਰਸੋ ਤਾਂ ਵੇਖੀ ਕੀ ਹੁੰਦਾ ਆ ਮਾਤਾ ਨਿਮਾਸ਼ੀ 50 ਦੱਸਾਂ ਸ਼ਾਬਾਸ਼ ਵੈਰੀ ਗੁੱਡ ਕਿਉਂ ਭਾਈ ਤੇਰੀ ਮੰਗੇਤੀ ਤੇਰੇ ਕੋਲ ਆਵੇ ਜਾਂ ਨਾ ਆਵੇ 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 ਪੈਸਿਆਂ ਦੀ ਟੈਨਸ਼ਨ ਨਾ ਲੈਣੀ ਤੂੰ ਸ਼ਾਮੀ 30,000 ਆਣਾ ਤੇ 50,000 ਸ਼ਾਮੀ ਦੇ ਦੇ ਠੀਕ ਹੈ ਪਰ ਤੈਨੂੰ ਦੁਖੀ ਨਹੀਂ ਹੋਣ ਦੇਾਂਗੇ ਤੇ ਉਹਨਾਂ ਨੂੰ ਵੀ ਸੁਖੀ ਨਹੀਂ ਰਹਿਣ ਦੇਾਂਗੇ ਸਾਨੂੰ ਤੇਰੇ ਤੇ ਬੜੇ ਮਾਣ ਹੈ ਆ ਜਾ ਸੁਗਰੀਏ ਚੱਲ ਇਹ ਬਰੇ ਆਪਣਾ ਕੰਮ ਹੋ ਗਿਆ ਅਜਰਨ ਨਾ ਰਮਜੀਤ ਸੁਗਰੀ ਇਹ ਤਾਂ ਐਂ ਲੱਕੜ ਜੁੜੀ ਹੋਈ ਹੋਵੇ ਨਾ ਤੇ ਉਹਨੂੰ ਐਂ ਫਾੜ ਕੇ ਦੋਵੇਂ ਜੀ ਐਂ ਪਾਰ ਦੇਣ ਬਗਾਰ ਹਥਿਆਰ ਤੇ ਬਿਲਕੁਲ ਬਿਲਕੁਲ ਆ ਮਾਈ ਬੈਠੀ ਹੋਈ ਏ ਤੇ ਨੌਵਾਂ ਵੀ ਬੈਠੀ ਹੋਈਆਂ ਨੇ ਕਿਵੇਂ ਪਿਆਰ ਮੁਹੱਬਤ ਨਾਲ ਬੈਠੀ ਹੋਈਆਂ ਨੇ ਠੀਕ 2 ਘੰਟਿਆਂ ਬਾਅਦ ਤੇ ਇਵੇਂ ਨਹੀਂ ਬੈਠੀਆਂ ਹੋਣੀਆਂ ਚਾਹੀਦੀਆਂ ਬੋਆ ਮੈਡੀ ਥੱਕੀ ਹੋਈ ਵੀ ਨਹੀਂ ਹੈ ਜਿਹੜੀ ਤੂੰ ਮੈਨੂੰ ਗੁੱਟੇ ਹੀ ਜਾਣੀ ਹੈ ਨਹੀਂ ਅੰਮਾ ਮਾਵਾਂ ਦੀ ਖਿਦਮਤ ਕਰਨਾ ਧੀਆਂ ਦਾ ਕੰਮ ਹੁੰਦਾ ਹੈ ਇਹ ਤੇ ਵੀ ਤੇਰੀ ਗੱਲ ਸੱਚੀ ਹੈ ਹਾਂਜੀ ਚੰਦੀ ਆ ਤੂੰ ਮੇਰੇ ਸਿਰ ਦੇ ਵਿੱਚ ਐਵੇਂ ਹੱਥ ਮਾਰੇ ਜਾਣੀ ਤੂੰ ਮੈਨੂੰ ਜੂੰ ਤਾਂ ਕੱਢ ਕੇ ਦਿੱਤੀ ਕੋਈ ਨਾ ਅੰਮੀ ਤਾਰੇ ਸਿਰ ਤੇ ਮਸਾਜ ਕਰ ਰਹੀ ਆ ਐਵੇਂ ਫਰੋਲ ਕੇ ਮੇਰੀਆਂ ਲਿਟਾ ਬਾਹ ਜਾਣੀ ਜਿੰਨੀ ਬਣਾ ਕੇ ਮੈਨੂੰ ਅਸਲਾਮ ਵਾਲੇਕਮ ਅੰਮੀ ਜੀ ਵਾਲੇਕਮ ਸਲਾਮ ਆ ਜਾ ਆ ਜਾ ਵਾਹ ਚੱਲੋ ਬਸ ਬੈਠੇ ਅੰਮੀ ਜੀ ਗੱਲ ਇਹ ਹੈ ਅਸੀਂ ਗਰੀਬ ਲੋਕ ਆ ਮਜ਼ਦੂਰ ਲੋਕ ਆ ਅਸੀਂ ਪਿਛਲੇ ਪਿੰਡ ਦੇ ਵਿੱਚ ਕੰਮ ਕਰਦੇ ਆ ਸੀ ਉਹ ਚੌਧਰੀ ਬੜਾ ਜ਼ਾਲਮ ਆ ਸਾਡੇ ਕੋਲ ਕੰਮ ਗਣਾ ਲੈਂਦਾ ਤੇ ਰੋਟੀ ਸਾਨੂੰ ਥੋੜੀ ਦਿੰਦਾ ਹਾਂ ਹਾਂ ਅਸੀਂ ਦੁਖੀ ਹੋ ਕੇ ਨਿਕਲਿਆ ਤੇ ਅਸੀਂ ਇੱਥੇ ਲੱਭਦੇ ਵੜਿਆ ਕੋਈ ਐਸਾ ਘਰ ਹੋਵੇ ਜਿਨ੍ਹਾਂ ਦੇ ਲੋਕ ਅੱਛੇ ਹੋਵਣ ਉਹਨਾਂ ਦੇ ਦਿਲ ਵਿੱਚ ਇਨਸਾਨੀਅਤ ਹੋਵੇ ਤੇ ਸਾਨੂੰ ਗਰੀਬਾਂ ਨੂੰ ਆ ਦੇ ਘਰ ਚ ਨੌਕਰੀ ਰੱਖ ਲੈ ਹਾਂਜੀ ਹਾਂਜੀ ਮੇਰੀ ਧੀ ਤੂੰ ਖੜੋ ਰਹੀ ਏ ਇੱਥੇ ਆਣ ਕੇ ਬਾਹਰ ਚੱਲ ਬਿਸਮਿਲਲਾ ਕਰ ਚੁਦਰਾਨੀ ਨਾ ਸਾਡੀ ਔਕਾਤ ਨਹੀਂ ਤੁਹਾਡੇ ਬਰਾਬਰ ਬੈਠ ਹਾਂਜੀ ਹਾਂਜੀ ਕੋਈ ਗੱਲ ਨਹੀਂ ਆ ਬੈਠ ਜਾ ਨਹੀਂ ਨਹੀਂ ਨਾ ਅਸੀਂ ਤੁਹਾਡੇ ਬਰਾਬਰ ਨਹੀਂ ਬੈਠ ਸਕਦੇ ਨਾ ਅਸੀਂ ਜੁੱਤੀਆਂ ਦੇ ਵਿੱਚ ਹੀ ਬਵਣ ਵਾਲੇ ਲੋਕ ਆ ਨਹੀਂ ਮੇਰੇ ਨੌਕਰ ਲੋਕ ਆ ਮੈਂ ਸਦਕੇ ਜਾਵਾਂ ਮੇਰਾ ਪੁੱਤਰ ਤੁਸੀਂ ਬਵੋ ਇੱਥੇ ਤੁਹਾਨੂੰ ਮੈਂ ਨੌਕਰ ਰੱਖਣੀ ਆ ਐ ਸਾਡੇ ਘਰ ਦਾ ਕੰਮ ਕਰ ਸੀ ਵਾ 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 ਚੁਦਰਾਣੀ ਜੀ ਤੁਸੀਂ ਕਿੰਨੇ ਅਜ਼ੀਮ ਇਨਸਾਨ ਹੋ ਮੈਨੂੰ ਡਾਇਰੈਕਟ ਕੰਮੀ ਕਮੀਰ ਨੂੰ ਪੁੱਤਰ ਆਖ ਲਿਆ ਜੀ ਇਹ ਤਾਂ ਸੁਣ ਕੇ ਮੇਰੇ ਖੁਸ਼ੀ ਨਾਲ ਅੱਖੀ ਚ ਹੰਝੂ ਵਗਦੇ ਪੈ ਜਿਹੜੇ ਨੌਕਰ ਹੁੰਦੇ ਨੇ ਨਾ ਉਹ ਘਰ ਦੇ ਪੁੱਤਰ ਹੁੰਦੇ ਨੇ ਅੱਛਾ ਹਾਂਜੀ ਵਾਹ ਭਾਈ ਵਾਹ ਬੜੀ ਗੱਲ ਹੈ ਬੜੇ ਨੇਕ ਘਰਾਨੇ ਦੇ ਵਿੱਚ ਆਪਾਂ ਆਏ ਹਾਂ ਕਹਿੰਦੇ ਖੁਸ਼ ਕਿਸਮਤ ਹੈ ਜੇ ਅਗਰ ਤੁਸੀਂ ਸਾਨੂੰ ਆ ਦੇ ਚਰਨਾਂ ਵਿੱਚ ਆ ਦੇ ਕਦਮਾਂ ਵਿੱਚ ਰੱਖ ਲਓ ਤੇ ਤੁਹਾਡੀ ਬੜੀ ਮਿਹਰਬਾਨੀ ਹੈ ਨਾ ਹੱਥ ਜੋੜ ਮੇਰਾ ਪੁੱਤਰ ਨਾ ਹੱਥ ਜੋੜ ਸਾਨੂੰ ਵੀ ਨੌਕਰ ਦੀ ਜ਼ਰੂਰਤ ਹੈ ਅੱਛਾ ਇਹ ਰੱਖਣਾ ਹੈ ਚਿਤਰਾਲੀ ਜੀ ਮੈਂ ਵੀ ਕੰਮ ਕਰਨਾ ਹੈਗੇ ਕੰਮ ਹਾਂ ਮਾਸ਼ਾਅੱਲਾ ਵੇਖੇ ਨੇ ਮੇਰੀਆਂ ਦੋਵੇਂ ਨੌਵਾਂ ਮਾਸ਼ਾਅੱਲਾ ਮਾ ਤੇ ਮੈਨੂੰ ਬੜੀਆਂ ਪਿਆਰੀਆਂ ਨੇ ਇਹ ਕੰਮ ਬੜੇ ਸੋਹਣੇ ਕਰ ਲੈਂਦੀ ਐ ਨਿੱਕੀ ਐ ਤੇ ਐ ਵੱਡੀ ਐ ਅੱਛਾ ਤੇ ਮੈਨੂੰ ਬੜੀਆਂ ਪਿਆਰੀਆਂ ਨੇ ਮੇਰੀਆਂ ਨੌਵਾਂ ਇਹਨੀਆਂ ਪੁੱਤਰਾ ਨਾਲੋਂ ਹੀ ਪਿਆਰੀਆਂ ਇਹਨਾਂ ਅਸੀਂ ਕੰਮ ਹੀ ਨਹੀਂ ਕਰਨ ਦੇਣਾ ਸਾਰੇ ਕੰਮ ਮੇਰੇ ਬੇਗਮ ਕਰਸੀ ਸਫਾਈ ਤਾਂ ਮੇਰੀ ਬੇਗਮ ਨਾ ਘਰ ਦੀ ਐਂ ਕਰਦੀ ਐ ਨਾ ਕਮਾਲ ਕਰ ਛੱਡਦੀ ਐ ਤੁਸੀਂ ਵੇਖਦੇ ਰਹੋਗੇ ਕਿ ਸਾਡੇ ਘਰ ਦੀ ਸਫਾਈ ਕਿੰਨੀ ਸੋਹਣੀ ਹੋਈ ਐ ਮਾਸ਼ਾਅੱਲਾ ਮਾਸ਼ਾਅੱਲਾ ਆਖੋ ਤੇ ਤੁਹਾਡਾ ਮੈਂ ਸੁਬਹ ਨਾਲ ਨਾਸ਼ਤਾ ਵੀ ਬਣਾ ਦਿੱਤੀ ਕਰਾਂਗੀ ਮੈਂ ਚਦਰਾਰੀ ਹੋਰ ਨੂੰ ਮੰਜੀ ਤੋਂ ਥੱਲੇ ਨਹੀਂ ਲੈਣ ਦਿੰਦੀ ਹਾਂਜੀ ਮੰਜੀ ਦੇ ਉੱਤੇ ਬੈਠੀ ਐ ਰਾਸਣ ਇਹ ਮੰਜੀ ਦੇ ਉੱਤੇ ਬੈਠੀ ਐ ਰਾਸਣ ਮੇਰੀ ਬੇਗਮ ਕੰਮ ਕਾਰ ਕਰਕੇ ਸਾਰੇ ਕੰਮ ਇਹਨਾਂ ਦੇ ਪੂਰੇ ਕਰਦੇ ਸੀ ਔਰ ਵੇਖਦੀ ਰਾਸੀ ਜ਼ਿਆਰਤ ਕਰਦੀ ਰਾਸੀ ਨਿੱਕੀ ਚਦਰਾਣੀ ਹੋ ਰਹਿੰਦੀ ਮਾਸ਼ਾਅੱਲਾ ਬੜੇ ਹੀ ਸੋਹਣੇ ਤੁਹਾਡੇ ਨੂੰ ਹਾਂਜੀ ਮਾਸ਼ਾਅੱਲਾ ਬਸ ਮੂੰਹ ਤੇ ਥੋੜੇ ਜਿਹੇ ਦਾਣੇ ਹਨ ਤੇ ਉਹ ਵੀ ਅੱਲਾ ਕਰਸੀ ਤੇ ਹਟ ਜਾਸਣ ਆ ਮੱਛਰ ਹੈ ਨਾ ਮਰ ਤਾਂਗ ਲੈ ਹਾਂਜੀ ਪੁੱਤਰਾ ਵੈਸੇ ਨੌਕਰ ਰੱਖਣ ਦੀ ਸਾਨੂੰ ਜ਼ਰੂਰਤ ਤਾਂ ਕੋਈ ਨਹੀਂ ਮੇਰੇ ਪੁੱਤਰ ਦੋਵੇਂ ਮਾਸ਼ਾਅੱਲਾ ਕੰਮ ਕਾਰ ਕਰ ਲੈਂਦੇ ਨੇ ਤੇ ਇੱਕ ਨੌਕਰ ਵੀ ਹੈ ਸਾਡਾ ਤੇ ਆ ਜਿਹੜਾ ਤੁਹਾਡਾ ਪਿਆਰ ਖਲੂਸ ਵੇਖ ਕੇ ਨਾ ਮੈਂ ਤੁਹਾਨੂੰ ਰੱਖ ਲੈਨੀ ਆ ਤੇ ਮੈਨੂੰ ਇਹ ਦੱਸ ਪੈਸੇ ਕਿਤਨੇ ਲਈ ਸੇ ਨੌਕਰੀ ਦੇ ਅੰਮਾ ਜੀ ਤੁਹਾਡਾ ਐਸਾ ਅਜ਼ੀਮ ਘਰਾਨਾ ਕਿ ਤੁਹਾਡੇ ਕਦਮਾਂ 'ਚ ਸਾਨੂੰ ਜਗ੍ਹਾ ਮਿਲ ਜਾਵੇ ਸਾਡੇ ਵਾਸਤੇ ਇਹ ਹੀ ਕਾਫੀ ਤੇ ਬਸ ਤਿੰਨ ਟਾਈਮ ਦੀ ਰੋਟੀ ਦਿੱਤੀ ਰੱਖਿਆ ਤੇ ਈਦ ਤੇ ਸਾਨੂੰ ਕੱਪੜੇ ਜੁੱਤੀ ਲੈ ਕੇ ਦੋਵਾਂ ਮੀਆਂ ਦੀ ਦੇ ਦੇਵੇ ਤੇ ਸਾਡੇ ਵਾਸਤੇ ਇਹ ਬਹੁਤ ਹੈ ਹਾਂਜੀ ਚੰਦਾ ਤੇ ਜ਼ਿਬੋ ਆਪਾਂ ਨੂੰ ਵੈਸੇ ਨੌਕਰ ਤਾਂ ਸਹੀ ਲੱਭਦਾ ਪਿਆ ਜੀ ਆ ਜੀ ਆ ਹਾਂ ਤੇ ਮੇਰੇ ਪੁੱਤਰ ਇੱਕ ਮਿੰਟ ਮੈਂ ਆਦੇ ਪੁੱਤਰਾਂ ਨੂੰ ਸਾਧ ਕੇ ਸਲਾਹ ਕਰ ਲਵਾਂ ਹਾਂ ਹਾਂ ਕਰ ਲੋ ਸਲਾਹ ਮੈਂ ਚਾਹਨਾ ਕਿ ਮੈਂ ਚੌਧਰੀ ਵੇਖ ਹਾਂ ਮੈਂ ਸਾਧ ਲਵਾਂ ਕੁਕੀਆ ਵੇ ਮੌਲਾ ਬਖਸ਼ਾ ਵੇ ਪੁੱਤਰ ਹੋ ਰਾਂ ਲੋ ਹਾਂ ਮਾ ਹਾਂ ਮਾ ਹੁਕਮ ਹੁਕਮ ਚੱਲ ਮੈਂ ਸੱਜੀ ਪਈਏ ਹਾਂ ਜੀ ਅੰਮਾ ਖੈਰ ਹੋਵੇ
ਪੁੱਤਰਾ ਖੈਰ ਹੈ ਮੈਂ ਤੈਨੂੰ ਤਾਂ ਸੱਦਿਆ ਹੈ ਆ ਦੋਵੇਂ ਸਵਾਣੀ ਬੰਦਾ ਆਏ ਨੇ ਆਪਣੇ ਕੋਲ ਇਹ ਆਂਦੇ ਨੇ ਵੀ ਅਸੀਂ ਪੈਸਾ ਪੂਸਾ ਨਹੀਂ ਲੈਂਦੇ ਤਿੰਨ ਟਾਈਮ ਦੀ ਰੋਟੀ ਦਿੱਤੀ ਰੱਖਿਆ ਹੈ ਤੇ ਈਦ ਵਰੀਨੇ ਵਾਲੇ ਦਿਨ ਸਾਨੂੰ ਕੋਈ ਸੂਟ ਵੀ ਲੈ ਕੇ ਦਿੱਤਾ ਕਰਿਆ ਸਾਨੂੰ ਰੱਖ ਲਓ ਅਸੀਂ ਤੁਹਾਡਾ ਨਾ ਮਾਲ ਮੰਨੀ ਦਾ ਕੋਈ ਕਰਨੇ ਆ ਸਲਾਮ ਹੋਵੇ ਦੌਰੀ ਸਾਹਿਬ ਵਾਲੇਕਮ ਅਸਲਾਮ ਅਸੀਂ ਜੀ ਮੀਆਂ ਬੀਵੀ ਆ ਅਸੀਂ ਨਾ ਬੜੀ ਦੂਰੋਂ ਆਏ ਆ ਅਗਲੇ ਪਿੰਡ ਨੂੰ 95 ਤੋਂ ਪਹਿਲੇ ਪਾਸੇ ਜਿਹੜਾ ਹੈ ਡਾਰੀ ਉਹ ਸਾਡੀ ਹੈ ਜੀ ਉੱਥੋਂ ਅਸੀਂ ਆਏ ਪਹਿਲ ਚੌਧਰੀ ਹਾਕੂ ਦੇ ਘਰ ਕੰਮ ਕਰਦੇ ਰਹੇ ਉਹ ਬੜੇ ਜ਼ਾਲਮ ਹਨ ਉਹ ਸਾਨੂੰ ਬਿਲਾ ਵਜ੍ਹਾ ਕੰਮ ਜ਼ਿਆਦਾ ਲੈਂਦੇ ਤੇ ਸਾਨੂੰ ਰੋਟੀ ਵੀ ਨਹੀਂ ਦਿੰਦੇ ਆ ਟਾਈਮ ਤੇ ਤੇ ਅਸੀਂ ਆਖ ਕੇ ਜਿਹੜਾ ਹੈ ਤੁਹਾਡੇ ਕੋਲ ਆ ਗਏ ਚਲੋ ਜੋ ਸਾਡੀ ਮਾਂ ਨੇ ਹੁਕਮ ਕਰ ਦਿੱਤਾ ਹੈ ਉਸ ਤੇ ਤਾਮੀਰ ਹੋ ਅੱਛਾ ਜੋ ਫੈਸਲਾ ਕਰ ਲੈਂਦੇ ਨੇ ਜੋ ਆਖ ਸੋ ਕਰ ਲਿਸਾ ਮੇਰੀ ਬੇਗਮ ਜਿਹੜੀ ਹੈ ਨਾ ਸਫਾਈਆਂ ਕਰਦੀ ਹੈ ਜੇ ਘਰ ਦੀ ਮੁਕੰਮਲ ਕਰ ਦਿੰਦੀ ਬਸ ਇਹ ਘਰ ਦੇ ਸਫਾਈਆਂ ਕਰ ਦੇਵੇ ਤੂੰ ਬਾਹਰ ਦੀ ਸਫਾਈਆਂ ਕਰਦਾ ਕੋਈ ਸ਼ੇ ਮੇਲ ਤੇ ਆਪਣੀਆਂ ਆਏ ਬਾਖੜੀ ਗਾਏ ਖਲੀਆਂ ਇਹਨਾਂ ਨੂੰ ਨਵਾ ਬਣਾਈ ਠੀਕ ਹੈ ਮੈਂ ਮੱਜੀ ਮੁੱਜੀ ਨਵਾਤ ਪੱਠੇ ਪੁੱਠਵਾ ਚਲਾਇਆ ਜਾ ਮਾਂ ਬੱਚਾ ਕੁੱਕੀ ਇਹਨਾਂ ਨੂੰ ਨਾ ਲੈ ਲਾ ਕੰਮ ਤੇ ਉਹ ਘਰ ਦਾ ਕੰਮ ਕਰੇ ਤੇ ਇਹਨੂੰ ਆ ਵੀ ਆ ਫੋੜਾ ਛੋੜਾ ਮਾਰ ਰਿਹਾ ਦੂਆ ਪੱਠੇ ਵਧਣ ਜਾਣਾ ਸਿਦਰਾਨੀ ਦੀ ਆ ਜਾ ਮੇਰੇ ਘਰ ਦਾ ਕੰਮ ਸਿੱਖਾ ਕੇ ਇਸ ਤਰੀਕੇ ਲਾ ਮੈਂ ਚਲ ਸਾਰੀਆਂ ਸਫਾਈਆਂ ਕਰ ਆ ਜਾ ਹਾਂ ਹਾਂ ਬਈ ਹਾਂ चौधरी साहब लेकिन मैं चाहना कि अपना थोड़ा बहुत तारफ हो जाए कोई गल बात कर ली कोई गल नहीं चलो कर तो मैं ही बढ़ने चौधरी साहब हां जी एक गल ਤੁਹਾਡੇ ਕੋਲ ਪੁੱਛਾਂ ਪੁੱਛ ਪੁੱਛ ਇਹ ਜਿਹੜਾ ਮੌਲਾ ਬਾਸ਼ਕ ਹੈ ਆ ਮੇਰਾ ਛੋਟਾ ਭਰਾ ਹੈ ਇਹ ਤੁਹਾਡਾ ਛੋਟਾ ਭਰਾ ਹੈ ਹਾਂ ਹਾਂ ਕਿਉਂ ਇਹ ਤਾਂ ਬੜਾ ਗੰਦਾ ਬੰਦਾ ਹੈ ਨਾ ਮੇਰੇ ਛੋਟੇ ਭਰਾ ਨੂੰ ਨਾ ਗੰਦਾ ਬੰਦਾ ਹੈ ਔਰ ਚੌਧਰੀ ਸਾਹਿਬ ਜੋ ਮੇਰੀਆਂ ਅੱਖਾਂ ਔਰ ਮੇਰੀਆਂ ਅੱਖਾਂ ਜ਼ਮਾਨਾ ਸ਼ਨਾਸ ਅੱਖਾਂ ਨੇ ਜਿਹੜਾ ਇਹ ਵੇਖਦੀਆਂ ਪਈਆਂ ਨੇ ਹਕੀਕਤ ਉਹ ਤੁਹਾਨੂੰ ਨਜ਼ਰ ਨਹੀਂ ਆ ਰਹੀ ਉਹ ਭਰਾ ਬਣ ਕੇ ਤੁਹਾਡੇ ਅੱਖੀ ਤੇ ਪੱਟੀ ਬੰਨੀ ਖੜੋਤਾ ਹੈ ਉਹ ਇਸ ਤਰੀਕੇ ਚੌਧਰੀ ਸਾਹਿਬ ਕਿ ਉੱਥੇ ਜਦੋਂ ਗੱਲ ਹੁੰਦੀ ਪਈ ਆਈ ਨਾ ਜ਼ਿਆਦਾ ਚਬੜ ਚਬੜ ਉਹ ਕਰਦਾ ਪਿਆ ਜ਼ਿਆਦੀਆਂ ਗੱਲਾਂ ਉਹ ਕਰਦਾ ਪਿਆ ਆਦੀ ਗਣੀ ਚੌਧਰਾ ਹਟ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ ਕੱਲ ਨੂੰ ਤੁਹਾਡੇ ਵਾਲ ਸਾਹਿਬ ਜੇ ਅਗਰ ਜਿੰਦੇ ਤੇ ਫੌਤ ਹੋ ਗਏ ਤੇ ਉਹ ਤਾਂ ਭਾਈ ਜਾਨ ਉਹ ਪੱਗ ਚਾ ਕੇ ਆਦੇ ਸਿਰ ਤੇ ਰੱਖ ਲੈ ਸੀ ਤੁਹਾਨੂੰ ਕਿਕ ਕਰਾ ਦੇ ਸੀ ਉਹ ਨਹੀਂ ਨਹੀਂ ਮੇਰਾ ਬਰਾ ਇਸ ਤਰ੍ਹਾਂ ਨਹੀਂ ਕਰਦਾ ਚੌਧਰੀ ਸਾਹਿਬ ਮੇਰਾ ਤਜਰਬਾ ਹੈ ਤਜਰਬਾ ਮੈਂ ਦੁਨੀਆ ਵੇਖੀ ਹੈ ਜ਼ਮਾਨਾ ਫਿਰਿਆ ਮੇਰੀ ਉਮਰ ਪੂਰੀ ਹੈ ਮੈਂ ਬਾਲ ਨਹੀਂ ਆ ਐ ਮੇਰੀਆਂ ਕਲਮਾਂ ਜਿਹੜੇ ਤਿੰਨ ਵਾਲ ਚਿੱਟੇ ਖਰੋਤਣੇ ਮੇਰੀ ਉਮਰ ਨਾਲ ਆਏ ਤੇ ਮੇਰੇ ਤਜਰਬੇ ਨਾਲ ਆਏ ਨੇ ਮੈਂ ਜੋ ਆਦੇ ਤਜਰਬੇ ਦੀ ਨਜ਼ਰ ਨਾਲ ਵੇਖਦਾ ਪਿਆ ਇਹ ਕੱਲ ਨੂੰ ਪੱਗ ਆਦੇ ਸਿਰ ਤੇ ਰੱਖੇਗਾ ਔਰ ਤੁਹਾਨੂੰ ਕਿੱਕ ਕਰਾਏਗਾ ਇਹਦੀ ਸਮਾਣੀ ਮਿਸਕ ਮਿਣੀ ਜ਼ਿਆਦਾ ਮਿੱਠੀ ਤੇ ਨਹੀਂ ਉਹ ਮਿੱਠੀ ਹੈ ਤੇ ਬੜਾ ਇਤਫਾਕ ਵਾਲੀ ਹੈ ਹਾਂਜੀ ਜ਼ਹਿਰ ਵੀ ਮਿੱਠੀ ਹੁੰਦੀ ਹੈ ਚੌਧਰੀ ਸਾਹਿਬ ਤੁਹਾਨੂੰ ਅੱਜ ਤਾਈ ਪਤਾ ਕੋਈ ਨਹੀਂ ਤੁਸੀਂ ਕਦੀ ਜ਼ਹਿਰ ਦਾ ਜ਼ਾਇਕਾ ਨਹੀਂ ਚਖਿਆ ਜ਼ਹਿਰ ਵੀ ਮਿੱਠੀ ਹੁੰਦੀ ਹੈ ਉਹ ਮਿੱਠੇ ਦੇ ਵਿੱਚ ਤੁਹਾਨੂੰ ਜ਼ਹਿਰ ਦੇ ਰਹੇ ਨੇ ਜ਼ਹਿਰ ਅੱਛਾ ਹਾਂਜੀ ਤੇ ਤੁਹਾਨੂੰ ਉਦੋਂ ਪਤਾ ਲੱਗਣਾ ਜਦੋਂ ਤੁਹਾਡੇ ਮੇਦੇ ਪਾਟ ਗਏ ਮੇਦੇ ਪਾਟਣ ਤੋਂ ਮੁਰਾਦ ਮੇਰਾ ਗੱਲ ਕਰਨ ਦਾ ਮਕਸਦ ਹੈ ਜਦੋਂ ਸਿਰ ਤੋਂ ਪਾਣੀ ਲੱਗ ਗਿਆ ਤੁਹਾਡੇ ਹੱਥ ਥੱਲੇ ਕੋਈ ਸ਼ੈ ਨਾ ਹੋਈ ਉਦੋਂ ਤੁਹਾਨੂੰ ਕਿੱਕ ਕਰਾਉਣਗੇ ਇਹ ਸਾਨੂੰ ਪਤਾ ਹੈ ਅੱਜ ਕੱਲ੍ਹ ਦੇ ਬਿਰਾ ਦੁਨੀਆ ਤੇ ਕੀ ਹੋ ਜਾਏ ਹੁਣ ਮੈਨੂੰ ਕੀ ਕਰਨਾ ਚਾਹੀਦਾ ਤੈਨੂੰ ਆਦੇ ਪੈਰਾਂ ਤੇ ਲਾਣਾ ਚਾਹੀਦਾ ਅਗਰ ਉਹ ਤੇਰੇ ਨਾਲ ਗਣੀ ਮਿਠਾਸ ਬਣਾਵੇ ਤੇਰੇ ਨਾਲ ਮਿੱਠੀ ਗੱਲ ਕਰੇ ਅੱਗੂ ਬਾਈ ਆਦਾ ਸਿਰ ਚਾ ਕੇ ਗੱਲ ਕਰੋ ਆਖੋ ਬਈਆ ਗਣੀ ਗੱਲ ਨਾ ਕਰ ਮੈਂ ਤੇਰੇ ਤੋਂ ਵੱਡਾ ਹਾਂ ਹਾਂਜੀ ਮੈਂ ਵੱਡਾ ਹਾਂ ਤੇ ਮੈਂ ਵੱਡਾ ਹਾਂ ਆਦੀ ਗੱਲ ਮਨਾਓ ਆਦੇ ਫੈਸਲੇ ਮਨਾਓ ਉਹਦੇ ਫੈਸਲੇ ਮੰਨਣ ਦੀ ਲੋੜ ਕੋਈ ਨਹੀਂ ਤੇਰੀ ਗੱਲ ਤਾਂ ਸਹੀ ਹੈ ਮੈਂ ਵੱਡਾ ਹਾਂ ਹੁਣ ਮੇਰੇ ਫੈਸਲੇ ਤੇ ਉਹਨੂੰ ਚੱਲਣਾ ਚਾਹੀਦਾ ਨਾ ਚੌਧਰੀ ਸਾਹਿਬ ਗੱਲ ਤੇ ਗੌਰ ਕਰ ਲਓ ਮੇਰਾ ਤਾਂ ਕੰਮ ਹੈ ਪੱਠੇ ਵੱਢਣਾ ਉਹ ਆਪਾਂ ਵੱਢ ਲੈਨੇ ਆ बस हुण उत्तू चल के फूके मार ताके चंगी तरह बामर बल पवे ते कोई थोड़ी बहुत तीली सुगरी भी लाई बैठी उसी अखां दे थल्ले काले रौण बन जाणगे साडी जिहड़ी वड्डी दराणी है ना
पहचान लिया जिहड़ी जिठानी ओ वड्डी हैगी अकलमंद हैगी आप उतले उतले काम कर लेंदी हैगी तानू चुल्ले ते बिठाई रख दी हैगी गर्मी विच तां करके जो मेरा साईं वड्डा हैगा ते सारी जमीना असीं आदे ना करवा लईए ते इंदा जिहड़ा साईं है निक्का ते इह वी निक्की हैगी है इन्हां दी जमीना ना कख वी ना छड्डीए तां करके तानू समझांदी पई हैगी होर अल्लाह माफ करे मेरी ते ऐसी कोई नीयत नहीं है ताडे ते मैं तानू वैसे समझाण दी कोशिश करदी पई हैगी आ कि तुसीं थोड़े जिहे भोले हो हां भोली ते मैं हां अच्छा गल्ला ना मैं काफी दफा नोट कीतिया ने लेकिन मैं दिल से नहीं रखिया चुतराने साहब तुसी दिल च गल्ला ता नहीं रख दे हो कि ताड़ा दिल साफ हैगा तुसी बहुत अच्छे हैगे जे तो मैं तानू समझावण दी कोशिश करदी पई हैगी आ जो ए निक्कियां निक्कियां जिहड़ी गल्ला होंदियां ना आपस ए दरानी जिठानी लड़ाई झगड़ा बंदा आख लैंदा हैगा हानी तू ओ काम क्यों नहीं कीता हैगा हानी सारे औखे काम तां मैं करदी पई हैगी आ इधर आ काम कर लो ठीक है चुतराने आदे हक दी खातर बंदा गल्ला करदा रहंदा हैगे इहदे च कोई लड़ाई झाड़ के आग हूने मच जासी मेरा फूल गुलाब तक ही नहीं आजे मुझाया पिया खाए लोहे मौला बख्श एक गाल करा नाराज ना होई हजारा मान गल्ला कर देख मैं सारा दिन चुल्ले ते बैठनी आ काम करनी आ मेरे मुंह ते दाने देखे नहीं सारा मेरा मुंह खराब हो गया तो तेरी जे वड्डी पर जाइए बस वो अम्मी दे नाल बैठी है ओंदी खिदमत कर रही है मंजे ते बैठी है अब तो बस चुल्ले दा काम हो करेगी मैं ते नहीं करना गल तेरी है सोहनी है सारे काम औखे तू करनी वो काम सौखे कर दिए हां ਹੁਣ ਕੰਮ ਵੰਡ ਤੇ ਕੀਤਾ ਕਰੋ ਤੁਸੀਂ ਇਹ ਨਹੀਂ ਠੀਕ ਕੰਮ ਹਾਂ ਹੈ ਜਿਤਨਾ ਹੌਲਾ ਕੰਮ ਤੂੰ ਕਰੇ ਉਤਨਾ ਹੌਲਾ ਕੰਮ ਉਹ ਕਰੇ ਜਿਤਨਾ ਭਾਰਾ ਤੂੰ ਕਰੇ ਉਤਨਾ ਭਾਰਾ ਉਹ ਕਰੇ ਹਾਂ ਬਾ ਠੀਕ ਹੈ ਤੂੰ ਪਰੇਸ਼ਾਨ ਨਹੀਂ ਹੱਸਦੀ ਰਹੀ ਕਰ ਆਇਆਤੀਆਂ ਨੇ ਐ ਤੇਰੇ ਕਾਲੇ ਸੂਟ ਦੀ ਖੈਰ ਹੋਵੇ ਵਾਹ ਭਾਈ ਵਾਹ ਜਿਵੇਂ ਗੱਲ ਸੁਣ ਦੇ ਬੋ ਆ ਛੱਡ ਦੇ ਇੱਕ ਗੱਲ ਤਾਂ ਦੱਸ मैं तो कदों की नोट की हुई है तो मैंने क्यों नहीं दसी मैं तो ता नहीं दसी भी तुहाडी दोवां दी आपस च भरावां दी लड़ाई ना हो जावे ओ एक लड़ाई होवनी है ਉਹ ਅੱਜ ਹੋ ਜਾਵੇ ਤਾਂ ਚੰਗਾ ਚਲ ਆਉਂ ਤੇਰਾ ਗੱਲ ਕਰਨੇ ਚਲੋ ਠੀਕ ਹੈ ਚੱਲ ਮੇਰਾ ਸੋਹਣਾ ਚੰਨ ਤੂੰ ਪਰੇਸ਼ਾਨ ਨਾ ਹੋ ਮੇਰੇ ਜੀਂਦਿਆ ਤੈਨੂੰ ਤੱਤੀ ਵਾਹ ਨਹੀਂ ਲੱਗ ਸਕਦੀ ਪਰੇਸ਼ਾਨ ਹੋ ਹਾਂ ਵਾਲਾ ਬਖਸ਼ਾ ਅੱਜ ਮੈਂ ਤੇਰੇ ਨਾਲ ਗੱਲ ਕਰਨੀ ਹੈ ਤੇਰਾ ਮਾਂ ਹੀ ਗੱਲ ਕਰਨੀ ਹੈ ਕਿਹੜੀ ਗੱਲ ਕਰਨੀ ਕਰ ਗੱਲਾਂ ਅੱਜ ਹੋਸੇ ਨਾ ਅੱਜ ਇਹ ਠਿਕੜੀ ਹੋਸੀ ਮੈਨੂੰ ਇਹ ਦੱਸ ਮੇਰੀ ਸਮਾਨੀ ਸਾਰੇ ਘਰ ਦਾ ਠੇਕਾ ਜਾ ਰਹੀ ਹੈ ਸਾਰੇ ਬਾਰੇ ਕੰਮ ਇਹ ਕਰਦੀ ਹੈ ਚੁੱਲ੍ਹੇ ਤੇ ਇਹ ਸਰਦੀ ਰਾਂਦੀ ਹੈ ਇਹਨਾਂ ਦੇ ਕੰਸ਼ਾ ਰੰਗ ਕਾਲਾ ਹੋ ਗਿਆ ਤੇਰੀ ਸਮਾਨੀ ਬੰਦੀ ਵਧੀਆ ਉਤਲੇ ਉਤਲੇ ਕੰਮਾਂ ਦੇ ਹੌਲੇ ਹੌਲੇ ਕੰਮਾਂ ਦੇ ਚੰਦਾ ਕਿਉਂ ਮੇਰਾ ਮੁਕਾਬਲਾ ਕੀਤੇ ਜਾਣੀ ਹੈ ਜਿਹੜਾ ਕੰਮ ਤੂੰ ਆਖਨੀ ਮੈਂ ਉਹ ਹੀ ਕਰਨੀ ਆ ਬਸ ਕਰ ਨਹੀਂ ਬਸ ਕਰ ਪਤਾ ਜੇ ਤੂੰ ਡਰਾਮੇ ਚਲਾ ਰਹੀ ਹੈ ਅੱਜ ਤੱਕ ਮੈਂ ਗੱਲ ਨਹੀਂ ਕੀਤੀ ਲੇਕਿਨ ਅੱਜ ਮੈਂ ਗੱਲ ਕਰਾਂਗੀ ਕੀ ਗੱਲ ਕਰੇਂਗੀ ਤੂੰ ਮੇਰੇ ਨਾਲ ਹਾਂ ਸਾਰਾ ਦਿਨ ਮੇਰੀ ਮਤ ਵਾਚ ਜਾਂਦੀ ਝਾੜੂ ਲਾ ਲਾ ਕੇ ਤੂੰ ਕੀ ਗੱਲ ਕਰੇਂਗੀ ਮੇਰੇ ਨਾਲ ਤੁਸੀਂ ਚੁੱਪ ਕਰੋ ਗੱਲਾਂ ਅਸੀਂ ਕਰ ਸਾਰ ਹਾਂ ਬਈ ਦੱਸ ਤੂੰ ਕਿਵੇਂ ਖੜਿਆ ਬਣਾ ਉਹ ਖੜਿਆ ਬਣਾ ਸਾਰਾ ਦੇ ਸੁੱਤਾ ਰਹਿਣਾ ਪਹਿਲਾਂ ਵੱਡਾ ਵੱਡਾ ਕੰਮ ਕਰ ਲੈ ਸੀ ਤੂੰ ਮੇਰੇ ਤੇ ਸਾਰੇ ਕੰਮ ਆਇਆ ਅੱਜ ਤੋਂ ਬਾਅਦ ਤੂੰ ਕੰਮ ਕਰੇਗਾ ਜਿਹੜਾ ਮੇਰੇ ਸੇ ਕੰਮ ਆਉਂਦਾ ਮੈਂ ਕਰ ਲੈਣਾ ਤੂੰ ਮੇਰੇ ਐਵੇਂ ਸਿਰ ਚੜਿਆ ਹੋਣਾ ਉਹ ਮੈਂ ਵੱਡਾ ਤੇ ਮੇਰਾ ਅਦਬ ਕਰ
ਗੱਲ ਸੁਣ ਮੇਰੀ, ਜਿਹੜੀ ਤੂੰ ਜਿਦਰਾ ਜਗਾਈ ਵਾਲਾ ਨਾ, ਇਹ ਮੈਂ ਨਹੀਂ ਜਗਾਉਣ ਦੇਣੀ। ਤੂੰ ਚਾਹੁੰਦਾ ਕਿ ਆਪਣੇ ਪਿਓ ਦੀ ਪੱਗ ਮੈਂ ਆਪਣੇ ਸਿਰ ਤੇ ਰੱਖਾਂ, ਇਹ ਮੇਰੇ ਸਿਰ ਤੇ ਆਉਣੀ ਹੈ ਵੱਡਾ ਮੈਂ ਆ। ਮੈਨੂੰ ਸ਼ਾਕ ਪਾਉਂਦਾ ਲਿੱਤਾ ਜਲ ਦੇਖ ਲਓ, ਤੂੰ ਪੱਗ ਪੱਗ ਕੀਤੀ ਖਰਾ, ਉਹ ਵੱਡੇ ਬਲਾਉਣ ਪਿਆ ਨਾ ਮੈਂ ਤਾਂ ਫਿਰ ਤੂੰ ਗੱਲ ਕਿਵੇਂ ਕੀਤੀ, ਤੂੰ ਕਿਵੇਂ ਕੀਤੀ ਪੱਗ ਲੈ ਆ ਮੇਰਾ ਮੈਂ ਤਾਂ ਪੱਗ ਜਾ ਕੇ ऐसी मजीद फनी वीडियोस देखने के लिए हमारे चैनल रचनावी जीवी को सब्सक्राइब करें।